स्वागत करदी हां मैं तुहाडा अपने पंजाबी चैनल मई रैसिपी दे विच। मेरे वल्लों सारिआं नूं प्यार भरी सत श्री अकाल। अज मैं तुहानूं इस वीडियो विच जुकाम ठीक करन दा बहुत वधिया नुस्खा दस्सण जा रही हां ते इस नुस्खे नूं देखण दे लई तुसीं वीडियो नूं एंड तक जरूर देखिओ। सब तो पहलां आपां ने एक भांडा लै लैणा जिस विच दुੱਧ नूं चंगी तरह उबालिਆ जा सके ते आपां 1 गिलास दुੱਧ ਲੈਣਾ ਗਾ। 1 गिलास दुੱਧ ਦੇ ਵਿੱਚ ਆਪਾਂ 5 ਖਜੂਰਾਂ ਪਾਉਣੀਆਂ ਨੇ। ਦੁੱਧ ਵਿੱਚ ਆਪਾਂ 1 ਇਲਾਇਚੀ ਦਾਣਾ ਪਾਉਣਾ ਤੇ 5 ਕਾਲੀਆਂ ਮਿਰਚਾਂ ਪੀਸ ਕੇ ਪਾਉਣੀਆਂ ਨੇ। ਦੁੱਧ ਵਿੱਚ ਆਪਾਂ 1 ਚਮਚ ਦੇਸੀ ਘਿਓ ਦਾ ਪਾਉਣਾ। ਦੇਸੀ ਘਿਓ ਪਾਉਣ ਤੋਂ ਬਾਅਦ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਣਾਗਾ। ਦੁੱਧ ਦੇ 2-3 ਵਾਲੇ ਦਬਾਉਣੇ ਆਂਗੇ ਤੇ ਹੁਣ ਆਪਾਂ ਇਸ ਵਿੱਚ 1 ਚਮਚ ਖੰਡ ਦਾ ਪਾਉਣਾ। ਦੁੱਧ ਨੂੰ 1 ਵਾਲਾ ਆ ਚੁੱਕਿਆ ਤੇ 2-3 ਵਾਲੇ ਆਪਾਂ ਹੋਰ ਦਵਾਵਾਂਗੇ। ਜੇਕਰ ਤੁਸੀਂ ਜ਼ੁਕਾਮ ਤੋਂ ਪਰੇਸ਼ਾਨ ਹੋ ਜਾਂ ਦੁਖੀ ਹੋ ਤਾਂ ਤੁਹਾਨੂੰ ਵਾਰ-ਵਾਰ ਛਿੱਕਾਂ ਆਉਂਦੀਆਂ ਨੇ ਤਾਂ ਤੁਸੀਂ ਇੱਕ ਵਾਰ ਇਸ ਨੁਸਖੇ ਨੂੰ ਜ਼ਰੂਰ ਅਪਣਾ ਕੇ ਦੇਖਿਓ। ਦੁੱਧ ਆਪਣਾ ਕਰਕੇ ਬਿਲਕੁਲ ਤਿਆਰ ਹੋ ਗਿਆ ਤੇ ਦੁੱਧ ਨੂੰ ਹੁਣ ਆਪਾਂ 1 ਗਲਾਸ ਵਿੱਚ ਕੱਢ ਲੈਣਾ ਗਾ ਤੇ ਖਜੂਰਾਂ ਆਪਾਂ ਇੱਦਾਂ ਹੀ ਖਾ ਲੈਣੀਆਂ ਨੇ ਤੇ ਦੁੱਧ ਨੂੰ ਰਾਤ ਨੂੰ ਸੌਣ ਵੇਲੇ ਹੀ ਪੀਣਾ ਗਾ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।